ਪੰਜਾਬ ਦੇ ਹੜ੍ਹ ਪੀੜਤਾਂ ਦੇ ਕਰਜ਼ੇ ਮਾਫ਼ ਕੀਤੇ ਜਾਣ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ NRI ਗੁਰਜੀਤ ਸਿੰਘ ਝਾਂਪੁਰ ਨੇ ਫਤਿਹਗੜ੍ਹ ਸਾਹਿਬ ਵਿਖੇ ਕੀਤੀ ਗਈ ਮੀਟਿੰਗ ਨੂੰ ਸੰਬੋਧਨ ਕਰਨ ਮੌਕੇ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੇ ਨੇੜਲੇ ਸੂਬਿਆਂ ਵੱਲੋਂ ਪੰਜਾਬ ਨੂੰ ਢਾਲ ਲਾਉਣ ਲਈ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਜਿਸ ਕਰਕੇ ਹਾਸ਼ੀ ਬੁਟਾਣਾ ਨਹਿਰ ਹਰਿਆਣਾ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਬੰਦ ਕਰਕੇ ਘੱਗਰ ਦਰਿਆ ਨੂੰ ਹੜ੍ਹ ਦਾ ਕਾਰਨ ਬਣਾਇਆ ਜਾ ਰਿਹਾ ਸੀ, ਜਿਸ ਨੂੰ ਖੁਲਵਾਉਣ ਲਈ ਉਹਨਾਂ ਵੱਲੋਂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਇਸ ਨਹਿਰ ਦੇ ਗੇਟ ਖੁਲਵਾ ਕੇ ਲੋਕਾਂ ਦੀਆਂ ਫਸਲਾਂ ਅਤੇ ਜਾਨਾਂ ਬਚਾਈਆਂ ਗਈਆਂ, ਜਦੋਂ ਕਿ ਇਸ ਬਾਰੇ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ 72 ਘੰਟੇ ਲਗਾਤਾਰ ਬਾਰਿਸ਼ ਹੋਣੀ ਹੈ। ਇਸ ਲਈ ਮੌਜੂਦਾ ਵਿਭਾਗ ਵੱਲੋਂ ਇਸ ਨਹਿਰ ਵਿੱਚ ਥੋੜਾ ਥੋੜਾ ਪਾਣੀ ਜਮ੍ਹਾਂ ਕਰਕੇ ਛੱਡਿਆ ਜਾ ਸਕਦਾ ਸੀ, ਜਿਸ ਨਾਲ ਕਿਸੇ ਦਾ ਨੁਕਸਾਨ ਨਾ ਹੁੰਦਾ, ਪਰ ਵਿਭਾਗ ਵੱਲੋਂ ਇਸ ਤਰ੍ਹਾਂ ਨਾ ਕੀਤਾ ਗਿਆ ਤੇ ਇਸ ਤੇ ਹੋਣ ਵਾਲੇ ਹਾਦਸੇ ਦੀ ਉਡੀਕ ਕੀਤੀ ਗਈ, ਜਿਸ ਲਈ ਉਹਨਾਂ ਵੱਲੋਂ ਮੋਰਚਾ ਲਗਾ ਕੇ ਅੱਧੇ ਘੰਟੇ ਵਿੱਚ ਇਸ ਨਹਿਰ ਦੇ ਗੇਟ ਖੋਲਣ ਲਈ ਅਲਟੀਮੇਟ ਦਿੱਤਾ ਗਿਆ ਤੇ ਇਹ ਗੇਟ ਖੁਲਵਾਏ ਗਏ। ਉਹਨਾਂ ਮੰਗ ਕੀਤੀ ਕਿ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨੂੰ ਮੁੜ ਵਸੇਬੇ ਦੇ ਨਾਲ ਨਾਲ ਉਹਨਾਂ ਦੇ ਕਰਜ਼ੇ ਮਾਫ਼ ਕੀਤੇ ਜਾਣ ਅਤੇ ਹੜ੍ਹ ਪੀੜਤ ਕਿਸਾਨਾਂ ਨੂੰ ਜੋ ਬਿਜਾਈ ਲਈ ਖਾਦਾਂ ਹਨ ਤੇ ਹੜ੍ਹ ਪੀੜਤ ਕਿਸਾਨਾਂ ਨੂੰ ਜੋ ਬਿਜਾਈ ਲਈ ਖਾਦਾਂ ਹਨ ਮੁਫ਼ਤ ਮੁਹੱਈਆ ਕਰਵਾਈਆਂ ਜਾਣ ਤੇ ਇਸ ਦਾ ਸਾਰਾ ਖਰਚ BBMB ਵਿਭਾਗ ਦੇ ਸਿਰ ਪਾਇਆ ਜਾਵੇ। 21 ਤਰੀਕ ਨੂੰ ਹਾਂਸੀ ਬਟਾਣਾ ਜਿਹੜੀ ਨਹਿਰ ਸੀਗੀ ਹਰਿਆਣਾ ਗੌਰਮੈਂਟ ਵੱਲੋਂ, ਪੁਲਿਸ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਬੰਦ ਕਰਕੇ ਜਿਹੜੇ ਗੇਟ ਸੀਗੇ, ਜਿਹੜਾ ਇੱਕ ਹੜ੍ਹ ਦਾ ਕਾਰਨ ਬਣਾਇਆ ਜਾ ਰਿਹਾ ਸੀ ਘੱਗਰ ਦਰਿਆ ਨੂੰ, ਜਿਹੜੇ ਵਿੱਚ ਦਾਸ ਨੇ ਜਾ ਕੇ ਉਹ ਹਾਂਸੀ ਬਟਾਣਾ ਦੇ ਗੇਟ ਖੁਲਾਉਣ ਵਾਸਤੇ ਧਮਕੀ ਦਿੱਤੀ ਵੀ ਜੇਕਰ ਇਹ ਕੋਈ ਅੱਧੇ ਘੰਟੇ ਵਿੱਚ ਨਾ ਖੁੱਲ੍ਹੇਗੇ ਤਾਂ ਮੈਂ ਆਪਣੀ ਜਾਨ ਦੀ ਬਾਜ਼ੀ ਲਾ ਦੂੰਗਾ। ਉਹ ਮੇਨ ਚੀਜ਼ ਹੈਗੀ ਹੈ ਵੀ ਮੈਂ ਪੰਜਾਬ ਦੇ ਵਾਸਤੇ ਜਾਨ ਕੁਰਬਾਨ ਕਰਨ ਤੱਕ ਚਲੇ ਗਿਆ, ਜਿਸ ਕਰਕੇ ਉਹ ਜੋ ਅਸੀਂ ਮੋਰਚਾ ਫਤਿਹ ਕੀਤਾ, ਲੋਕਾਂ ਦੀ ਜਿਹੜਾ ਫਸਲਾਂ ਬਚਾਈਆਂ, ਲੋਕਾਂ ਦੀ ਜਾਨਾਂ ਬਚਾਈਆਂ, ਹੜ੍ਹ ਤੋਂ ਬਚਾਈਆਂ। ਜੇ ਤੁਸੀਂ ਮਦਦ ਨਾ ਕਰਦੇ ਕੀ ਨੁਕਸਾਨ ਹੁੰਦਾ ਪੰਜਾਬ ਦਾ? ਪੰਜਾਬ ਦੇ ਵਿੱਚ ਘੱਟੋ ਘੱਟ ਉਹ 7-8 ਪਿੰਡ ਬਿਲਕੁਲ ਦੱਬ ਜਾਣੇ ਸੀ। ਪਹਿਲਾਂ ਉਹਨੇ ਜੀਰੀਆਂ ਲਾਈਆਂ ਸੀ, ਦੁਬਾਰਾ ਫਿਰ ਉਹਨੇ 10-10 ਹਜ਼ਾਰ ਰੁਪਏ ਐਕਸਟਰਾ ਲਾ ਕੇ ਲਾਈਆਂ ਸੀਗੀਆਂ। ਧਰਮੇੜੀ ਪਿੰਡ ਹੋਇਆ, ਸਰੌਲਾ ਹੋਇਆ, ਇੱਧਰ ਸਾਰੇ ਜਿਹੜੇ ਪਿੰਡ ਸੀਗੇ ਜਦੋਂ ਆਪਾਂ ਗੂੜਾ ਚੀਕੇ ਨੂੰ ਜਾਂਦੇ ਹਾਂ, ਅਤੇ ਉਹ ਨੁਕਸਾਨੇ ਜਾਣੇ ਸੀਗੇ। ਅਤੇ ਲੋਕ ਜਿਵੇਂ ਆਪਾਂ ਇੱਧਰ ਜਲੰਧਰ ਵਾਲੇ ਪਾਸੇ ਲੋਹੀਆਂ ਨੂੰ ਜਾਂਦੇ ਹਾਂ ਲੰਗਰ ਲਈ, ਇੱਧਰ ਨੂੰ ਸ਼ੁਰੂ ਹੋ ਜਾਣਾ ਸੀਗਾ। ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ 'ਤੇ ਵੀ ਕਿਹਾ ਸੀ ਮੋਹਾਲੀ ਦੇ ਵਿੱਚ, ਅਤੇ ਹੁਣ ਵੀ ਮੈਂ ਇਹੀ ਆਪਣੇ ਜਿਹੜਾ ਰਿਪੀਟ ਕਰਦਾ, ਜਿਹੜਾ BBMB ਹੈ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਸੀਗਾ, ਜਿਹੜਾ ਮੌਸਮ ਵਿਭਾਗ ਨੇ ਕਹਿ ਦਿੱਤਾ ਸੀ ਕਿ 72 ਘੰਟੇ ਬਾਰਿਸ਼ ਹੋਣੀ ਹੈ, ਜਦੋਂ ਉਹਨਾਂ ਕੋਲ ਸਾਰੀ ਇਨਫੋਰਮੇਸ਼ਨ ਆ ਗਈ ਸੀ, ਥੋੜ੍ਹਾ ਥੋੜ੍ਹਾ ਪਾਣੀ ਕਰਕੇ ਛੱਡ ਦਿੰਦੇ 5-5 ਹਜ਼ਾਰ ਫੁੱਟ, ਅਤੇ ਜਦੋਂ ਕਹਿੰਦੇ ਦੀ ਸਮਰੱਥਾ ਸੀਗੀ 1700 ਦੇ ਉੱਪਰ ਸੀਗੀ, ਪਰ ਇਹਨੇ 1672 ਤੋਂ ਛੱਡਣਾ ਸ਼ੁਰੂ ਕਰ ਦਿੱਤਾ। ਮੈਂ ਕਹਿੰਦਾ ਇੱਕ ਬਹੁਤ ਵੱਡੀ ਸਾਜ਼ ਸੀਗੀ, ਪੰਜਾਬ ਨੂੰ ਵੱਧ ਪਾਣੀ ਜਿਹੜਾ ਝੱਡ ਦੇਣਾ ਚਾਹੀਦਾ, ਜਦੋਂ ਬਾਹਰਲੇ ਸੂਬੇ ਨੂੰ ਪਾਣੀ ਜਾ ਰਿਹਾ ਉਹਦੀ ਰੋਇਲਟੀ ਕੋਈ ਨਹੀਂ ਮਿਲਦੀ ਹੈਗੀ। ਮੈਂ ਇਸ ਦੀ ਡਿਮਾਂਡ ਕਰਦਾ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਪਾਣੀ ਕਿਸਾਨਾਂ ਨੂੰ ਦਿੱਤਾ ਜਾਵੇ, ਜਦੋਂ ਹੜ੍ਹਾਂ ਦਾ ਪ੍ਰੋਗਰਾਮ ਬਣਦਾ ਉਹਦੇ ਵਾਸਤੇ ਕੱਢਣ ਵਾਸਤੇ ਡਰੇਨਿੰਗ ਸਿਸਟਮ ਜਾਂ ਹੋਰ ਜਿਹੜੇ ਵਧੀਆ ਪ੍ਰਬੰਧ ਕਰਨੇ ਚਾਹੀਦੇ ਆ, ਅਤੇ ਪੰਜਾਬ ਨੂੰ ਜਿਹੜਾ ਹੈਗਾ ਮੁੜ ਖੁਸ਼ਹਾਲ ਦੇਖਣਾ ਚਾਹੁੰਦਾ। ਇਸ ਕਰਕੇ ਮੈਂ ਆਪਣੀ ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ ਵੀ ਕਰਦਾ ਅਤੇ ਇੰਡੀਅਨ ਗੌਰਮੈਂਟ ਨੂੰ ਕਰਦਾ, ਪੰਜਾਬ ਨੂੰ ਵੱਧ ਤੋਂ ਵੱਧ ਜਿਹੜਾ ਇਹਦਾ 50,000 ਤਕਰੀਬਨ ਏਕੜ ਜਿਹੜੇ ਆ ਖਰਾਬ ਹੋਏ ਆ, ਅਤੇ 17,000 ਕਰੋੜ ਤੋਂ ਉੱਪਰ ਇਹਨਾਂ ਦਾ ਨੁਕਸਾਨ ਹੋਇਆ। ਪੰਜਾਬ ਦਾ ਜਿਹੜਾ ਹੈ ਪੂਰਾ ਕੰਪੈਂਸੇਟ ਕਰਨਾ ਚਾਹੀਦਾ, ਚਾਹੇ ਉਹ BBMB ਕਰੇ ਚਾਹੇ ਸੈਂਟਰ ਕਰੇ, ਪੰਜਾਬ ਨੂੰ ਪੈਸਾ ਮਿਲਣਾ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਮੁੜ ਬਹਾਲ ਕਰਨਾ ਚਾਹੀਦਾ। ਫਤਿਹਗੜ੍ਹ ਸਾਹਿਬ ਤੋਂ ਪੰਜਾਬੀ ਸਰਗਰਮੀਆਂ ਲਈ ਬਹਾਦਰ ਸਿੰਘ ਟਵਾਣਾ ਦੀ ਰਿਪੋਰਟ।